ਦੋਸਤੋ ਕੀ ਹਾਲ ਚਾਲ। ਅੱਜ ਆਪਣੀ ਛੁੱਟੀ ਹੈ ਤੇ ਆਪਾਂ ਅੱਜ ਘੁੰਮਣ ਚੱਲੇ ਆ। ਤੁਹਾਨੂੰ ਆਪਾਂ ਦਿਖਾਵਾਂਗੇ ਅੱਜ ਕਿਤੇ ਵਧੀਆ ਜੀ ਜਗ੍ਹਾ ਤੇ। ਅਜੇ ਪਤਾ ਨਹੀਂ ਖੁਦ ਵੀ ਆਪਾਂ ਨੂੰ ਕਿਹੜੀ ਜਗ੍ਹਾ ਤੇ ਜਾਣਾ ਹੈ। ਤੇ ਸਾਰੇ ਤਿਆਰ ਹੋ ਚੁੱਕੇ, ਆਪਾਂ ਰੈਡੀ ਆ, ਰੈਡੀ ਸਟੈਡੀ। ਮਾਸਕ ਆਪਾਂ ਲੈ ਲਿਆ ਆ ਤੇ ਚਲੋ ਫਿਰ ਮਿਲਦੇ ਆ ਆਪਾਂ ਘਰੋਂ ਬਾਹਰ ਤੁਹਾਨੂੰ। ਤੇ ਬਾਕੀ ਵੀ ਸਾਰੇ ਰੈਡੀ ਹੋ ਗਏ ਆ ਮੈਨੂੰ ਲੱਗਦਾ। ਓਕੇ ਦੋਸਤੋ, ਸਾਨੂੰ ਆ ਦੋ ਗੱਭਰੂ ਮੋਰੇ ਬੈਠੇ ਕਰਨ ਤੇ ਰਾਜਾ ਸ਼ੇਕ ਪੀਂਦੇ ਹੋਏ ਨਾਲ ਨਾਲ। अस्सलाम वालेकुम। ਓਕੇ ਅੱਛਾ ਚੱਲ ਚੱਲ ਕਹਿਤਾ ਤੇ ਆਪਾਂ ਕਿੱਥੇ ਜਾ ਰਹੇ ਅੱਜ? ਅੱਜ ਹਿੱਲ ਤੇ ਜਾਣਾ ਜੀ। ਆ ਦੇਖ ਲਓ, ਇਹਨੂੰ ਮੌਤ ਦਾ ਕੋਈ ਡਰ ਨਹੀਂ। ਅੱਛਾ ਹਿੱਲ ਤੇ ਚੱਲ ਜਾ ਰਹੇ ਆਪਾਂ ਅੱਜ। ਵੈਲਮਾਉਂਟ ਕਹਿੰਦੇ ਨਾ ਪਹਾੜੀ ਦਾ, ਜਿੱਥੇ ਠੀਕ ਹੈ ਜੀ। ਜਾਣਾ ਅੱਜ। ਤੇ ਆਪਾਂ ਬੈਲਮੋਂਟ ਪਾਰਕ ਜਾਣਾ ਆ। ਕਾਫੀ ਪਹਾੜੀਆਂ ਨੂੰ ਚੀਰਦੇ ਹੋਏ ਰਸਤਾ ਜਾਂਦਾ ਹੈ ਉੱਥੇ, ਤੇ ਆਪਾਂ ਤਾਂ ਨਾਲ ਨਾਲ ਦਿਖਾਵਾਂਗੇ ਰਸਤਾ ਕਿੱਦਾਂ ਦਾ। ਬਹੁਤ ਜ਼ਿਆਦਾ ਜਿੱਦਾਂ ਨਾ ਨੈਰੋ ਰੋਡ ਆ ਉੱਥੇ। ਓਏ ਬਸ ਜੇ ਦੂਜੀ ਗੱਡੀ ਆ ਜਾਏ, ਦੂਜੀ ਗੱਡੀ ਆ ਜਾਏ ਫਿਰ ਔਖਾ ਜਿਹਾ ਹੁੰਦਾ ਲਗਾਉਣਾ ਬੰਦੇ ਨੂੰ। ਤੇ ਠੀਕ ਆ, ਤੁਹਾਨੂੰ ਨਾਲ ਨਾਲ ਆਪਾਂ ਦਿਖਾਵਾਂਗੇ ਥੋੜਾ ਜਿਹਾ। ਰਾਜਪੂਤ ਲੱਗੀ ਹੋਈ ਹੈ ਵੀ ਉੱਥੇ ਜਾ ਕੇ ਘੋੜਸਵਾਰੀ ਵੀ ਕਰਨੀ ਆ ਗੱਭਰੂਆਂ ਨੇ, ਜੇ ਅੱਜ ਘੋੜਾ ਕੋਈ ਫ੍ਰੀ ਹੋਇਆ ਤੇ। ਆਪਾਂ ਲੋਕੇਸ਼ਨ ਤੇ ਪਹੁੰਚ ਚੁੱਕੇ ਹਾਂ ਐਗਜ਼ੈਕਟ ਜਿੱਥੇ ਅਸੀਂ ਜਾਣਾ ਸੀ। ਤੇ ਇੱਧਰ ਮੁੰਡੇ ਤਿਆਰ ਬਰ ਤਿਆਰ ਹੈ, ਬੂਟ ਘੱਟ ਪਾ ਕੇ, ਪੈਂਟਾਂ। ਆਸੇ ਪਾਸੇ ਕੁਛ ਇਦਾਂ ਕਿਦਾ ਵਿਊ ਆ। ਸਾਨੂੰ ਉਹ ਹਾਰਸ ਰਾਈਡਿੰਗ ਜੀ ਦਾ ਤੇ ਮਿਲਿਆ ਨਹੀਂ ਕੁਛ। ਤੇ ਇੱਥੇ ਨਦੀਆਂ ਥੱਲੇ ਵਗਦੀਆਂ, ਤੁਹਾਨੂੰ ਜਾ ਕੇ ਦਿਖਾਵਾਂਗੇ। ਵੈਸੇ ਅਸੀਂ ਆਹ ਦੇਖੋ ਨਾ ਟਰੈਕਿੰਗ ਵਾਲੇ ਸ਼ੂ ਪਾ ਕੇ ਆਏ ਆ। ਇਹ 5 ਦਿਖਾਏ ਆ। ਸੋਲ ਵਾਈਪਰ ਦੇ ਬੂਟ 5 ਕਿਲੋਮੀਟਰ ਦੀ ਇਹ ਸਾਡੀ ਵਾਕ ਆ ਜੋ ਕਿ ਅਸੀਂ ਕਰਨ ਚੱਲੇ ਆ। ਉੱਪਰ ਪਹਾੜਾਂ ਚੋਂ ਡੈਮ ਚੋਂ ਪਾਣੀ ਆਉਂਦਾ ਇੱਥੇ। ਪਹਿਲੇ ਸੋਚਣ ਲੱਗ ਪੈਂਦੇ ਮੁੰਡੇ ਵੀ ਫੋਟੋ ਕਿੱਥੇ ਵਧੀਆ ਆਉਣੀ ਆ। ਇਹ ਮੇਰਾ ਸਪੋਰਟਰ ਆ ਯਾਰ ਮੁੰਡਾ, ਮੈਂ ਐਂਟੀਸਪੇਟ ਕਰਦਾ। ਠੀਕ ਹੈ ਜੀ, ਚੱਲਦੇ ਆਪਾਂ ਅੱਗੇ। ਆ ਕਿਸੇ ਨੇ ਡਰਿਫਟਾਂ ਲਾਈਆਂ ਹੋਈਆਂ। ਨੈਕਸਟ ਟਾਈਮ ਅਸੀਂ ਸਾਈਕਲ ਲੈ ਕੇ ਆਉਣੀ ਆ ਇੱਥੇ, ਕਿਉਂਕਿ 4 ਕਿਲੋਮੀਟਰ ਤੇ ਅਸੀਂ ਜਾਣਾ ਨਹੀਂ, ਬਟ ਥੋੜਾ ਕਿਤੇ ਜਾਵਾਂਗੇ। 2 ਕਿਲੋਮੀਟਰ ਜਿੱਥੋਂ ਥੋੜਾ ਔਖਾ ਚੜਾਈ ਜੀ ਆ ਗਈ ਮੁੜਿਆ ਹੁਣ ਆਪਾਂ ਉੱਥੋਂ। ਐਡੀ ਕਿਹੜੀ ਗੱਲ ਆ, ਟਾਈਮ ਪਾਸ ਕਰਨਾ। ਉੱਦਾਂ ਵੈਸੇ ਇੱਥੇ ਨਿਆਣੇ ਸਾਈਕਲਿੰਗ ਬਹੁਤ ਕਰਨ ਆਉਂਦੇ ਆ। ਆਹ ਦੇਖੋ ਛੋਟਾ ਜਿਹਾ ਬੱਚਾ ਆਪਣੇ ਡੈਡੀ ਨਾਲ, ਮੰਮੀ ਨਾਲ। ਮੈਂ ਦੇਖਿਆ ਨਹੀਂ, ਮੇਰੀ ਕੈਮਰੇ ਵੱਲ ਨਿਗਾਹ। ਉਹਦੇ ਛੋਟੇ ਛੋਟੇ ਬੱਚੇ ਘੁੰਮ ਰਹੇ ਆ। ਇੱਕ ਦਾ ਸੁਸੂ ਨਿਕਲ ਗਿਆ, ਉਹ ਸੁਸੂ ਕਰਨੇ ਜਾ ਰਹਾ ਹੈ। ਅਭੀ ਇੱਥੇ ਕੈਂਪ ਵੀ ਕਰ ਸਕਦੇ ਆ ਹੁਣ, ਤੇ ਲੋਕਡਾਊਨ ਕਰਕੇ ਅਸੀਂ ਕੈਂਪਿੰਗ ਕਰ ਨਹੀਂ ਸਕਦੇ। ਅੱਗ ਉੱਗ ਬਾਲ ਕੇ ਇੱਥੇ ਸਟੇਜ ਲੱਗਦੀ ਰਾਤ ਦੀ। ਮੇਰਾ ਬੈਗ ਹੀ ਦਿਖਾ ਦੇ, ਮਤਲਬ ਥੋੜਾ ਡੈਮੋ ਦੇ ਦੇ ਕਿੱਦਾਂ ਇਹਦਾ ਫੂਡ ਫੜਨਾ ਕਿੱਦਾਂ। ਹਾਂ ਅੱਛਾ, ਮੀਟ ਰੱਖਣਾ। ਅੱਗ ਬੁਝਾ ਸਕਦੇ ਜੀ। ਉਹ ਗੁੱਡ ਆਈਡੀਆ, ਸਹੀ ਆ। ਚਲੋ ਕੁਛ ਅੱਗੇ ਵਧੀਆ ਵਧੀਆ ਦੇਖਣ ਵਾਲਾ ਹੋਊਗਾ ਫਿਰ ਤੁਹਾਨੂੰ ਦਿਖਾਵਾਂਗੇ। ਇਹ ਨੋਰਮਲ ਆ ਹਨਾ, ਤੇ ਆਪਾਂ ਅੱਗੇ ਚੱਲਦੇ ਹਾਂ। ਜੇ ਕੁਛ ਵਧੀਆ ਚੀਜ਼ ਆਊਗੀ ਫਿਰ ਦਿਖਾਵਾਂਗੇ ਆਪਾਂ ਤੁਹਾਨੂੰ। ਸੋਸ਼ਲ ਡਿਸਟੈਂਸ ਦੂਜੇ ਲੋਕਾਂ ਤੋਂ, ਆਪਾਂ ਤਾਂ ਚਲੋ ਇਕੱਠੀ ਰਹਿੰਦੇ। ਆਹ ਦੇਖ ਲਓ, ਕੋਈ ਇਹਨੂੰ ਫੋਲੋ ਨਹੀਂ ਕਰ ਰਿਹਾ। ਰਾਜੇ ਤੇ ਸੰਗਲੀ ਪਵਾਓ ਯਾਰ। ਕੀਪ ਡੌਗਸ ਔਨ ਲੀਡ। ਰਾਜੇ ਤੇ ਸੰਗਲੀ ਪਵਾ। ਹਾਂਜੀ ਸ਼ੁਰੂ ਹੋ ਗਈ ਆਪਣੀ ਟਰੈਕਿੰਗ, ਤੇ ਮੁੰਡੇ ਜਾਂਦੇ ਭੱਜੇ। ਆਹ ਦੇਖੋ, ਕਾਫੀ ਪਿਆਸ ਦੀ ਤਮੰਨਾ ਹੋ ਰਹੀ ਹੈ। ਇਹ ਪਨਾਮਾ ਦੇ ਜੰਗਲਾਂ 'ਚ ਬੰਦੇ ਨੂੰ ਲੈ, ਇਹਨਾਂ ਨੂੰ ਪਿਆਸ ਲੱਗ ਗਈ ਆ। ਹਜੇ ਦੋ ਪਲਾਂਘਾਂ ਪੱਟੀਆਂ ਨਹੀਂ, ਪਿਆਸ ਲੱਗ ਗਈ ਇਹਨੂੰ। ਔਰ ਇਹ ਪਾਣੀ ਦਾ ਝਰਨਾ ਆ ਚੁੱਕਾ। ਅੱਜ ਮੈਨ ਵਰਸਸ ਵਾਈਲਡ ਵਾਲਾ ਕਰਦੇ, ਸਿੱਧਾ ਡਾਇਰੈਕਟ ਪਾਣੀ ਪੀ। ਆਹ ਦੇ ਪਾਣੀ ਬਹੁਤ ਮਿੱਠਾ, ਪਾਣੀ ਖਾਰਾ ਨਹੀਂ। ਪਾਣੀ ਨਿੱਘਾ ਸੀ। स्विमिंग पूल थोड़ा जूम करके दिखाइए इन्हें।
ਰਸਤਾ ਹੋਰ ਖੂੰਕਾਰ ਹੀ ਹੁੰਦਾ ਜਾਂਦਾ ਹੈ, ਖੂੰਕਾਰ ਡਰ ਲੱਗੀ ਜਾਂਦਾ ਜਿੱਦਾਂ ਜਿੱਦਾਂ ਜੰਗਲ ਜਿਵੇਂ ਜਿਵੇਂ ਚੜ੍ਹਾਈ ਵਧੀ ਜਾਂਦੀ ਉਵੇਂ ਉਵੇਂ ਸਾਹ ਘਟੀ ਜਾਂਦੇ। ਹਾਂ ਆਕਸੀਜਨ ਲੈਵਲ ਥੋੜਾ ਘਟ ਰਿਹਾ। ਇਹ ਮੁੰਡਿਆਂ ਨੂੰ ਬਾਈ ਫਿਲਮਾਂ 'ਚ ਰੋਲ ਦਬਾਓ ਯਾਰ ਇਹਨਾਂ ਨੂੰ। ਇਹ ਇਹ ਬਰੋ ਰੋਂਗ ਟਰਨ ਹੋ ਸਕਦਾ, ਇਹ ਆਪਾਂ ਇਕੱਠੇ ਹੀ ਜਾਵਾਂਗੇ। मुझे लगता है ऊपर से जाना बेहतर है। ਯਾਰ ਇਹ ਹਿੰਦੂਆਂ ਦਾ ਮੁੰਡਾ ਹੈਗਾ ਸਾਡੇ ਨਾਲ। डिसीजन थोड़ा सा लेना पड़ेगा। ਬਰੋ ਤੈਨੂੰ ਪਤਾ ਆਪਾਂ ਪੰਜਾਬੀ 'ਚ ਬਲੌਗ ਬਣਾਉਣਾ, ਪੰਜਾਬੀ ਸਾਡੀ ਮਾਂ ਬੋਲੀ ਹੈ, ਮਾਸੀ ਨੂੰ ਐਵੇਂ ਵੜੀ ਜਾਂਦਾ ਵਿੱਚ। ਹਿੰਦੀ ਸਾਡੀ ਮਾਸੀ ਹੈ, ਮਾਨ ਸਾਹਿਬ ਨੇ ਸਹੀ ਕਿਹਾ, ਹਿੰਦੀ ਸਾਡੀ ਮਾਸੀ ਹੈ। ਪਰ ਮੰਮੀ ਨੂੰ ਵੀ ਯਾਦ ਰੱਖੋ ਯਾਰ। पंजाबी बोली नहीं। ਉਹ ਗਾਇਸ ਸਾਰਿਆਂ ਨੂੰ ਸਾਹ ਬਹੁਤ ਫੁੱਲ ਗਏ ਆ, ਪਰ ਆ ਸਾਡਾ ਇੱਕ ਕੁੱਤਾ ਭੱਜ ਗਿਆ। ਆ ਗੱਭਰੂ ਨਹੀਂ ਥੱਕਦਾ। यार अभी यहाँ से डिसीजन ਜਾਊਗਾ ਇੱਧਰ ਨੂੰ ਥੱਲੇ ਨੂੰ। ਘੋੜੇ ਲੈਫਟ ਨੂੰ ਹੋ ਜਾਓ, ਸਾਈਕਲ ਵਾਲੇ ਰਾਈਟ ਨੂੰ ਹੋ ਜਾਓ, ਪੈਦਲ ਵਾਲੇ ਵਾਪਸ ਮੁੜ ਜਾ। ਆਪਾਂ ਇੱਥੋਂ ਉਹ ਨਾ ਪਾ ਲਈਏ ਗਲੇਲ ਜੀ ਸਿੱਧਾ ਹੀ ਤਾਂ ਉਹ ਉੱਥੇ ਹਾਂ ਸਿੱਧਾ ਹੀ ਗਲੇਲ ਪਾ ਕੇ ਤਾਂ ਨੂੰ। ਯਾਰ यार आप गलत आ गए। ਮੈਨੂੰ ਲੱਗਦਾ ਆਪਾਂ ਉੱਥੇ ਪਹੁੰਚਣਾ। ਆਪਾਂ ਚਲੇ ਜਾਈਏ ਘਰੇ ਵੈਸੇ। ਆਹੋ ਯਾਰ ਬਹੁਤ ਤਾਂ ਜਾਣਾ। ਇਹ ਕਹਿੰਦੇ ਜੇ ਅਸੀਂ ਤਾਂ ਰੋਟੀ ਪਾਣੀ ਵੀ ਨਹੀਂ ਖਾਦਾ ਹਜੇ, ਉਧਰ ਨੂੰ ਜਾਣਾ। बीता ही वो भी रह गया। ਆ ਕੇ ਜਿਹੜੇ ਪੁੱਲ ਦਾ ਇਤਿਹਾਸਿਕ ਪੁੱਲ ਦਾ ਮੈਂ ਤੁਹਾਨੂੰ ਦੱਸ ਰਿਹਾ ਸੀ। ਇਤਿਹਾਸਿਕ ਪੁਲ ਆ ਚੁੱਕਾ। ਉਹਨੇ ਬਣਾਇਆ ਸੀ ਜਦੋਂ ਬੰਦਿਆਂ ਨੂੰ ਪਤਾ ਲੱਗ ਗਿਆ ਵੀ ਲੱਕੜ ਦਾ ਪੁੱਲ ਬਣ ਸਕਦਾ। ਪਹਿਲਾ ਪੁੱਲ ਬਣਿਆ ਸੀ ਨਿਊਜ਼ੀਲੈਂਡ ਦਾ ਇਹ। ਹਾਂਜੀ ਹਾਂਜੀ ਉਦੋਂ ਦਾ ਬੜਾ ਤੇ ਇੰਨਾ ਸ਼ਕਤੀਸ਼ਾਲੀ ਪੁੱਲ ਮੈਂ ਨਹੀਂ ਦੇਖਿਆ ਅਜੇ ਤੱਕ। ਹੈ ਭਾਵੇਂ ਛੋਟਾ ਪਰ ਇਹ ਪੁਰਾਣਾ ਆ ਬਹੁਤ। ਟਿੰਬਰ ਦਾ ਬਣਿਆ, ਪ੍ਰੋਪਰ ਟਿੰਬਰ। ਦੇਖੋ ਵੀ ਸਾਈਡ ਹੋ ਗਈ। ਇਹ ਭਾਜੀ ਤੁਸੀਂ ਕਿੱਥੋਂ ਨੌਲੇਜ ਲਈ ਇੰਨੀ? ਕਿੰਨੀਆਂ ਫੋਟੋਆਂ ਚੱਕ ਲਓ। ਉਹ ਪਰਛਾਵੇਂ ਨੂੰ ਦੇਖ ਕੇ ਚੱਲਦੇ ਹੋਏ ਅਸੀਂ ਆਪਣੇ ਨੂੰ। ਹੁਣ ਇੱਥੋਂ ਦੇਖ ਕੇ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਕਿ 3 ਵੱਜ ਗਏ ਹਨਾ, ਪਰਛਾਵਿਆਂ ਨੂੰ ਦੇਖ। 2:30 ਵਜੇ। ਉਹ ਆ ਦੇ ਕਿੰਨੀ ਖਤਰਾ ਇੱਥੇ। ਓ ਨਾਈਸ। ਔਰ ਮਿੱਤਰੋ ਭਾਈਓ ਆਪਾਂ ਨੂੰ ਯਾਰ ਕੁਝ ਵਧੀਆ ਇੱਥੇ ਲੱਗਾ ਨਹੀਂ, ਤੇ ਉਹ ਦੂਰ ਬਹੁਤ ਜਾਣਾ ਪੈਣਾ, ਤੁਰਨਾ ਬਹੁਤ ਪੈਣਾ, ਤੇ ਅਸੀਂ ਵਾਪਸ ਆ ਗਏ ਹਾਂ। ਹੁਣ ਅਸੀਂ ਪਲਾਨ ਕਿਤੇ ਹੋਰ ਜਾਂਦੇ ਹਾਂ, ਸਿਟੀ ਜਾਂਦੇ ਹਾਂ ਕਿਤੇ, ਬਿਲਡਿੰਗ ਵਗੈਰਾ, ਹਰਿਆਲੀ ਬਹੁਤ ਦੇਖ ਲਈ ਅੱਜ ਲਈ। ਹੁਣ ਅਸੀਂ ਸੀਮੈਂਟ ਦੇਖਣਾ, ਸੀਮੈਂਟ ਜੰਗਲ ਕੰਕਰੀਟ ਦਾ ਦੇਖਾਂਗੇ। ਚਲੋ ਜੰਗਲਾਂ ਨੂੰ ਖਤਮ ਕੀਤਾ ਜਾ ਰਿਹਾ। ਹਾਂ ਜੰਗਲਾਂ ਨੂੰ ਕਿੱਦਾਂ ਖਤਮ ਕਰਕੇ ਬਿਲਡਿੰਗਾਂ ਬਣਦੀਆਂ ਕਿੱਦਾਂ। ਹਾਂਜੀ ਨੈਚੁਰਲ ਬਿਊਟੀ ਦਿਖਾਤੀ, ਸਹੀ ਗੱਲ ਆ। ਮੈਨ ਮੇਡ ਸਟਰਕਚਰ ਤੁਹਾਨੂੰ ਦਿਖਾਉਣਾ ਹੁਣ, ਤੇ ਮਿਲਦੇ ਆਪਾਂ ਤੁਹਾਨੂੰ ਫਿਰ ਸਿਟੀ ਜਾ ਕੇ ਜੀ। ਹੁਣ ਅਸੀਂ ਥੋੜ੍ਹੀਆਂ ਜਿਹੀਆਂ ਫੋਟੋਆਂ ਖਿੱਚ ਲਈਏ, ਕੱਪੜੇ ਦੱਥੇ ਪਾ ਕੇ ਆਏ ਆ। ਫਿਰ ਮੁੰਡਿਆਂ ਨੇ ਰੁੱਸ ਜਾਣਾ, ਕਹਿਣਾ ਇੱਧਰ ਇੰਸਟਾਗ੍ਰਾਮ ਦੀਆਂ ਸਾਡੀਆਂ ਫੋਟੋਆਂ ਨਹੀਂ ਹੋਈਆਂ। ਔਰ ਇੱਧਰ ਡੰਡ ਮੁਕਾਬਲਾ ਚੱਲਦਾ ਹੋਇਆ, ਗਰਾਰੀ ਫਸ ਗਈ ਆ। 47 48 ਹੋ ਲੈ ਤਾੜੀਆਂ ਮਾਰ ਕੇ ਐਂਡ ਕਰਦਾ ਹੋਇਆ ਕਰਨ। ਬਹੁਤ ਆ 60 ਹੋਣ ਵਾਲੇ ਆ। ਹਾਂ ਬਹੁਤ ਆ ਯਾਰ, ਇਹ ਫਿਟਨੈਸ ਪੂਰੀ ਆ ਬੰਦੇ 'ਚ। ਰਾਏ ਤੁਮ ਕਿੰਨੇ ਮਾਰੇ ਯਾਰ ਡੰਡ ਦੱਸ ਦੇ। 30 ਮਾਰ ਕੇ ਹਟ ਗਿਆ, ਤੂੰ ਦਿਖਾਇਆ। ਮੇਰੀ ਅਗਲੀ ਵਾਰੀ ਆ, ਫੇਰ ਤੁਹਾਨੂੰ ਦੱਸ ਦਾਂਗੇ। ਵੈਸੇ ਟਾਈਮ ਨਹੀਂ ਹੋ ਗਿਆ ਬਹੁਤ ਜ਼ਿਆਦਾ ਯਾਰ, ਚੱਲੀਏ ਘਰੇ। 3:30 ਵੱਜ ਗਏ ਆ ਯਾਰ, ਮੈਂ ਦਿਖਾਈ ਟਾਈਮ 2:30 ਵਜੇ। 2:30 ਵੱਜ ਗਏ, 10 ਵਜੇ ਤੇ ਆਏ ਆ। ਮੈਂ ਨਹੀਂ ਲਾ ਰਿਹਾ ਡੰਡ। ਮੇਰੀ ਘੜੀ ਨੂੰ ਫਿਕਰ ਪੈ ਗਈ, ਕਹਿੰਦੀ ਯਾਰ ਜੋ ਔਰ ਅਸੀਂ ਅਗਲੀ ਥਾਂ ਤੇ ਪਹੁੰਚ ਗਏ ਆ। ਕੱਪੜੇ ਇੱਧਰ ਬਦਲ ਲਏ ਅਸੀਂ ਸਾਰਿਆਂ ਨੇ ਵੀ, ਫੋਟੋ ਦੇ ਸ਼ੌਕੀਨ ਆ ਤੇ ਇਸ ਕਰਕੇ ਫਿਰ ਕੱਪੜੇ ਬਦਲਨੇ ਪੈਂਦੇ ਵਿੱਚ ਵਿੱਚ। ਤੇ ਹੁਣ ਆਪਾਂ ਬੀਚ ਤੇ ਪਹੁੰਚ ਚੁੱਕੇ ਆ। ਬਹੁਤ ਜ਼ਿਆਦਾ ਹਵਾ ਆ ਰਹੀ ਹੈ ਤੇ ਕੁਛ ਇੱਦਾਂ ਦਾ ਨਜ਼ਾਰਾ ਹੈ ਆਸ-ਪਾਸ। ਇੱਧਰ ਸਿਟੀ ਪੈ ਜਾਂਦੀ ਆ ਤੇ ਆ ਅਸਲੀ ਬੀਚ। ਠੰਡ ਬਹੁਤ, ਹਵਾ ਬਹੁਤ ਆ ਰਹੀ ਹੈ। ਦੇਖ ਲਓ ਬੀਚ, ਬਹੁਤ ਹੀ ਛੱਲਾਂ ਤੇਜ਼ ਚੱਲ ਰਹੀਆਂ ਅੱਜ। ਆਪਾਂ ਲਾਗੇ ਜਾ ਕੇ ਤੁਹਾਨੂੰ ਦਿਖਾਵਾਂਗੇ ਹਜੇ ਹੋਰ ਦੂਰ। ਉਹ ਸਾਹਮਣੇ ਪੁਲ ਜਿਹਾ ਆ ਲੱਕੜ ਦਾ, ਉਹ ਤੋਂ ਜਾ ਕੇ ਅੱਗੇ ਦਿਖਾਵਾਂਗੇ ਫਿਸ਼ਿੰਗ ਹੁੰਦੀ ਜਿੱਥੇ। ਥੋੜਾ ਕੋਲੇ ਆ ਕੇ ਖਿੱਚੀ ਕੋਲੇ ਆ ਕੇ ਖਿੱਚੋ ਫੋਟੋ ਯਾਰ। ਮੇਰੀ ਵੀ ਇਸ ਤੋਂ ਬਾਅਦ ਮੈਂ ਖਿਚਾਉਣੀ ਆ। ਦੇਖੋ ਇੱਥੇ ਲੋਕੀ ਨਾ ਗੰਦ ਪਾ ਜਾਂਦੇ ਆ, ਕਈ ਚੰਗੇ ਲੋਕ ਵੀ ਆ, ਗੰਦ ਵੀ ਚੱਕਦੇ ਨਾਲ ਨਾਲ ਆਪਣੇ ਸਟੋਨ ਵਗੈਰਾ ਵੀ ਕਲੈਕਸ਼ਨ ਕਰਦੇ ਰਹਿੰਦੇ ਆ।
ਤੂੰ ਵੀ ਕਰਨੀ ਆ ਸਟੋਨ ਦੀ ਕਲੈਕਸ਼ਨ? ਮੈਂ ਤਾਂ ਪਹਿਲਾਂ ਹੀ ਜ਼ਿਆਦਾ ਲੈ ਕੇ ਸਟੋਨਸ ਗਿਵੇ ਹੋਊਗਾ ਸਾਨੂੰ PUBG ਦੀ। ਜਿਹੜਾ ਕਰੂਗਾ ਤੁਹਾਡੇ ਘਰ ਡਿਲੀਵਰੀ ਆਊਗੀ ਸਟੋਨਸ ਦੀ। ਸਟੋਨਸ ਕਹਿੰਦੇ ਹੁੰਦੇ ਆ ਜੈਮਸ, ਸਿੱਪੀਆਂ ਜੈਮਸ ਜੈਮਸ ਕਹਿੰਦੇ ਆ ਨਾ, ਇਹ ਤੁਹਾਡੇ ਘਰੇ ਆਉਣਗੇ ਸਿੱਪੀਆਂ। ਸਿੱਪੀਆਂ ਉਹ ਦੂਰ ਸਿਟੀ ਆ, ਉਹ ਜਿੱਥੋਂ ਸ਼ਹਿਰ ਹੀ ਦਿਸਦੀ ਹੋਵੇ ਤੁਹਾਨੂੰ। ਧੁੰਦ ਜੀ ਪਈ ਆ ਨਾ ਅੱਜ, ਇਸ ਕਰਕੇ ਇੰਨੀ ਜ਼ਿਆਦੀ ਠੰਡ ਆ ਪਰ ਜਨਤਾ ਨਹੀਂ ਹਟਦੀ। ਕਾਂਬਾ ਛੱਡ ਗਿਆ ਐ ਹੱਥ ਫੋਟੋ ਵੀ ਕਰਦੇ ਆ। ਐ ਹੁੰਦੀ ਹੈ। ਪਰ ਆਪਣਾ ਕੈਮਰਾ ਨਹੀਂ ਹਿਲਦਾ ਹਿਲਦਾ ਐ ਕਰ ਗਿਆ ਜਿੱਦਾਂ ਮਰਜ਼ੀ। ਤੇ ਚਲੋ ਫਿਰ ਖਾਣੇ ਪੀਣੇ ਕੁਛ ਡੇ ਅੱਜ ਦਾ ਡਨ ਹੋ ਗਿਆ। ਡੇ ਡਨ ਆ ਅੱਜ ਦਾ। ਹੁਣ ਫਿਰ ਜਿਸ ਕਰੇ ਬਸ ਇੱਕ ਅੱਧੀ ਫੋਟੋ ਹੋਰ। ਦਾਸਤਾ ਰਹਿ ਗਿਆ ਆਹ ਤੇ ਬਸ ਇਦੋਂ ਬਾਅਦ ਡਿਨਰ ਕਰਕੇ ਆਪਾਂ ਘਰੇ ਚਲੇ ਜਾਣਾ। ਹਵਾ ਬਹੁਤ ਜ਼ਿਆਦੀ, ਠੰਡ ਵੀ ਬਹੁਤ, ਕਾਂਬਾ ਛੱਡਣ ਲੱਗ ਪਿਆ। ਜੈਕਟ ਲੈ ਕੇ ਨਹੀਂ ਆਏ ਘਰੋਂ ਕੋਈ। ਔਰ ਅਸੀਂ ਸੌਦਾ ਲੈਣ ਆ ਗਏ ਆ ਹੁਣ। ਅਸੀਂ ਭੁੱਖ ਬਹੁਤ ਲੱਗੀ, ਲੈਣ ਥੋੜੀ ਜਿਹੀ ਆ। ਸੌਦਾ ਲੈ ਕੇ ਪਰ ਲੈਣ ਤਾਂ ਲੈਣੀ ਫੇਰ ਖਾਣਾ ਹੈ। ਨਹੀਂ ਸੀ। ਹਾਂਜੀ ਔਰ ਆਪਾਂ ਹੁਣ ਖਾ ਪੀ ਕੇ ਘਰੇ ਪਹੁੰਚ ਚੁੱਕੇ ਆ ਤੇ ਆਪਾਂ ਇਹ ਵੀਡੀਓ ਦਾ ਐਂਡ ਕਰਦੇ ਆ। ਗੁੱਡ ਬਾਈ। ਠੀਕ ਹੈ, ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਚੈਨਲ ਨੂੰ ਆਪਣੇ ਨੂੰ।